انسان اپنے روح کی تصویر واسطے یہ تمانیت سکون واسطے اطمینان واسطے کئی ہیلے بہانے کرتا ہے کہ میرا دل بڑا آزار جہا رہتا ہے. انسان اکثر پریشانی کے عالم اندر رکھتا ہے اپنے آپ کو یار بیلیاں ساتھیاں سجنا کے اندر کہ یار سکون نہیں ملتا پیا. سارا کچھ ہے وے مال و دولت اللہ نے دیتی ہے, اولاد اللہ نے دیتی ہے, رشتے داروں عزیزوں کرفات تعلقات استوار نہیں, لیکن دل کو سکون نہیں ملتا. اور دل کے سکون واسطے جہی چیز اللہ نے نازل کی وہ آسمانوں کو اتری, جنہوں اللہ رب العالمین نے اپنا ذکر کیا اِنَّا نَحْنُ نَزَّلْ لِلْزِّكْرَ کہ ایسا اس ذکر کو نازل کی تھی. اور اس ذکر کے اندر اللہ رب العالمین نے ایک ایسی چیز نازل فرمائی جیدے تو اسی ایسی ہیں بہت دور تک ہو چکے ہیں جنہوں نواز گیا جاتا ہے. اللہ رب العالمین نے سب تو بڑا ذکر جنہوں کیا نا وہ نواز. والا ذکر اللہ ہے اکبر کہ یہ نماز جہی ہے میرا سب تو بڑا ذکر ہے. اور ایک دن دے وچ نا 24 گھنٹیاں دے وچ اللہ نے 5 نمازاں فرض کیتیاں, اور 5 نمازاں دی فضیلت مقام مرتبہ عظمت جہی بیان کیتی ہو اللہ دے نبی دی زبان زبان. میں جس نماز دا آج بالخصوص جس وقت دا تو صاحب آپ کے سامنے ذکر کرنا ہے وہ ہے اول وقت دی نماز, پہلی نماز جنہوں نماز فجر کیا جاتا ہے کہ جڑی اسی اکثر جڑا نا بستریاں سے گزار دے میں آتے جدی قدر دا سانو پتا نہیں. انسان اگر تمانیت دل دا سکون قلب دی روحانیت جان دا تو پھر انہوں اللہ کے دسے حکمہ دے مطابق زندگی کے بسر کرنی چاہیے اور کرنی پانی. ساڑھے کران دے حالات اس قدر نے بیچینی عام ہو چکی پوری نہیں پہی دی بے برکتی. وجہ کی ہے کہ اسی اللہ کے ذکر تو دور ہو گیا. تو اعلان اللہ رب العالمین کا قرآن اندر ومن آرادہ عن ذکری فَإِنَّ لَهُ مَعِيشَةً زَمْزَا کہ جدو تسی میرے ذکر تو دور ہو جاؤ گے میں تو آٹے کو اپنی برکتان چھوک لاتا مَعِيشَةً زَمْزَا میں تو آٹے گزران کو تنگ کر دیا گا. پھر لکھا کمان والے بھی وہ کہیں گے ساڑی پوری نہیں بہتی. گزشتہ دن والا ایک بہت بڑا موٹیویشنل سپیکر ہے قاسم علی شاہ, میں وہ ایک کلپ سنیا وہ کہتا ہے جی میرے نال ایک اینکر ٹی وی تے پروگرام کرتی ہے تو میں نے کہی دی شاہ جی پوری نہیں پہنتی کوئی حال دسو. اندر میں انہوں پوچھا تیری تنخواہ کتنی ہے مہینے کی, مہینے کا کتنا کو کما لیں گی. انہیں کیا جی میں مہینے کا 14 لاکھ کما لی. کتنا 14 لاکھ کمانی ہے تو پوری نہیں پہنتی جی رب پوری نہ پائے تو پوری پی سکتی نہیں پہ سکتی پوری کتوں پوے. ساری رات ٹی وی پروگرام کرنے نے فجر کی نماز بستر سے گزار دی جدو فجر نہیں پڑھتی جدو فجر ویلے اٹھ کے رب نو دو سجدے نہیں کرنے تو پھر سمجھی کہ تیرے وڈا تیرے جڈا وڈا بدبخت بندہ ہے ہی کوئی کہ اب جڑا بندہ دل دا آغاز ہی رب دی نافرمانی تو کرتا ہے دل دا چڑھتے ہی رب کی نا فرمانی شروع کر دینا. یہ کہ کمر پستا ہوا کہ میں رب کی نہیں بنے گی. مولوی صاحب آنا دے رہے پہ دے میں رب کی نہیں بننی. یہ اتنا نہیں پتا کہ یہ کڈا کرما والا ٹائم یہ کڈا آلہ ٹائم ہے. اس ٹائم کی اندر رب نے خود قرآن اندر قسمہ اٹھائی
اللہ نے قسمیں اٹھائیاں نے کہ اے اعلیٰ مقام والا ٹائم ہے، اے اعلیٰ شان والا ٹائم ہے کہ رب قرآن اندر اس وقت قسمیں پیا اٹھاتا ہے. کتنے نہیں کیا آؤ ذرا محبت دے نال اللہ دا قرآن سن دے جایا جائے. اللہ فرماندے نے اے میرے محبوب پیغمبر امام الانبیاء جناب محمد صلی اللہ علیہ وسلم سونے محبوب پیغمبر جی اپنی امت دے لوگوں اعلان کر کے دس دیو بسم اللہ الرحمن الرحیم والفجر وليال عشر والشفع والوتر والليل إذا يسر هل في ذلك قسم لذي هجر ألم تر كيف فعل ربك بعاد إرم ذات العماد الذي لم يخلق مثلها في البلاد قسم چک لی بالکل شریعت اندر جڑا نا حکم نہیں ہے اسی کوئی من گھڑت بنا لی سانو حکم ہے کہ تسا قسم چکنی ہے کدے نا دی اللہ دے نام دی تساں صرف قسم میں تے تساں صرف قسم اللہ دے نام دی چکنی ہے تے رب جتیاں مرضی چاہے قسمہ چکے اونوں کوئی پوچھن والا نہیں. والو فاجر مینو صبح دے فجر ویلے ٹائم دی قسم ہے میرے رب نے تے قسمہ چکیاں کدھر میرے رب فرما رہے نے اللہ فرماندے نے لا اقسم بهذا البلد لا اقسم بهذا البلد سونیا مینوں میرے پاک شہر دی قسم ہے لا اقسم بهذا البلد وانت یوم بهذا البلد قسمیں چکیاں نے اللہ فرماندے نے والشمس وضحاها والقمر اذا تلاها والنهار اذا جلاها ساری رب قسمیں پیا چکدا والشمس وضحاها میرے سورج چڑھدے دی قسم جدو دن آ جاندا والقمر اذا تلاها چاند دی قسم ہے جدو دن ٹل جاندا ہے ورنا بھار اعلان جلا دن دیا قسم میرا رب چکدا ہے وللیل اذا یغشا میں رات دی قسم ہے جدو اپنے پورے آب و تاب تے چھا جاندی ہے والسماء وما بنا میں آسمان دی قسم ہے جڑے بنائے گئے ہو والارض وما رب دی ہر گل مننی چاہیے اور مننی ضروری ہے جناب مننی ضروری نہیں بلکہ اللہ دا ہر حکم اللہ دی ہر گل مننا این ساڈے تے فرض ہے تے اللہ پاک ایک قسم چک چک کے دس دے نے جتے اللہ فرماندے نے واللیل اذا یغشا والنهار اذا تجلا وما خلق الذکر والانثى اے رب قسم چکدا ہے کہ فرمایا والصبح سجا مینو چڑھتے دن کی قسم ہے جدو دن چڑھ جاتا ہے جدو سورج طلوع ہو جاتا ہے روشنیاں بکھیرتا وے سہارا ٹر جاتی ہے دن آ جاتا ہے سجا رات
ਦੀ ਕਸਮ ਜਦੋਂ ਛਾ ਜਾਂਦੀ ਹੈ ਮੇਰਾ ਨਾਮ ਕਸਮਾ ਕਿਤੇ ਅੱਲਾ ਫਰਮਾਉਂਦੇ ਨੇ ਫਾਵਾ ਰੱਬ ਕਾ ਲਨਾ ਸਾਲਨਾ ਵੋ ਮਾਜਮਈ ਸੋਹਣਿਆ ਮੈਨੂੰ ਤੇਰਾ ਰੱਬ ਹੋਣ ਦੀ ਕਸਮ ਅੱਲਾ ਆਪਣੇ ਨਬੀ ਨੂੰ ਫਰਮਾ ਰਹੇ ਨੇ ਫਾਵਾ ਰੱਬ ਕਾ ਲਨਾ ਸਾਲਨਾ ਵੋ ਸੋਹਣਿਆ ਮੈਨੂੰ ਤੇਰਾ ਰੱਬ ਹੋਣ ਦੀ ਕਸਮ ਕਿਹਨੇ ਫਰਮਾਇਆ ਲਾ ਅਮਰ ਕਾ ਸੋਹਣਿਆ ਤੇਰੀ ਸਾਰੀ ਜ਼ਿੰਦਗੀ ਦੀ ਕਸਮ ਹੈ ਕਿਹਨੇ ਫਰਮਾਇਆ ਫਲਾ ਵਰ ਰੱਬ ਕਾ ਲਾਯੂ ਮੈਨੂੰ ਹੱਤਾ ਯੂ ਹੱਕੇ ਮੋ ਕਫੀ ਮਾ ਸ਼ਜਰ ਬੈਨਲਮ ਸੁਸਮਾ ਲਾਇਆ ਜੇ ਫੀ ਅਨਫਸਿਮ ਅਰਜਮ ਮਿਮਾ ਕਦੀਦਾ ਮਹਿਬੂਬ ਸੋਹਣਿਆ ਤੇਰਾ ਰੱਬ ਹੋਣ ਦੀਆਂ ਕਸਮਾਂ ਨੇ ਜਿਹੜਾ ਤੇਰੇ ਫੈਸਲੇ ਨੂੰ ਨਹੀਂ ਮੰਨਦਾ ਉਹ ਮੋਮਨ ਨਹੀਂ ਹੋ ਸਕਦਾ ਮੇਰਾ ਰੱਬ ਕਸਮਾਂ ਮੈਂ ਉਠਾਉਂਦਾ ਵੱਲ ਫਜਰੇ ਸੋਹਣਿਆ ਫਜਰ ਦੇ ਵੇਲੇ ਦੀ ਕਸਮ ਜਿੱਡਾ ਕੋ ਅੱਲਾ ਮੁਕਾਮ ਵਾਲਾ ਇਹ ਆਲਾ ਸ਼ਾਨ ਵਾਲਾ ਮਰਤਬੇ ਵਾਲਾ ਟਾਈਮ ਹੈ ਅੱਲਾ ਫਰਮਾਉਂਦੇ ਨੇ ਅਕੀਮ ਸਲਾਤਾ ਅਕੀਮ ਸਲਾਤਾ ਲੈ ਦੋ ਲੋਕ ਸ਼ਮਸ ਇਲਾਮ ਦਾ ਸਕੀ ਲੈ ਲੈ ਉਹ ਕੁਰਾਨ ਅਲ ਫਜਰ ਇਨਾ ਕੁਰਾਨ ਅਲ ਫਜਰ ਕਾ ਨਮਸੂਦਾ ਸੋਹਣਿਆ ਨਮਾਜ਼ ਪੜ੍ਹੋ ਨਾ ਨਮਾਜ਼ ਕਹਿ ਪੜ੍ਹੋ ਨਾ ਬਾਕੀ ਮਿਸਲਾ ਤਾਲੀ ਦੋ ਲੋਕ ਸਮਝੇ ਸੂਰਜ ਨਿਕਲਣ ਤੋਂ ਪਹਿਲਾਂ ਇਲਾਮ ਵਾਸਾ ਕਿ ਲਈ ਲੇ ਦਿਨ ਢਲ ਜਾਣ ਤੋਂ ਪਹਿਲਾਂ ਸੋਹਣਿਆ ਨਮਾਜ਼ ਪੜ੍ਹੋ ਨਾ ਵਾ ਕੁਰਾਨ ਅਲ ਫਜਰੇ ਤੇ ਫਜਰ ਦੇ ਵੇਲੇ ਕੁਰਾਨ ਪੜ੍ਹੋ ਇਨਾ ਕੁਰਾਨ ਅਲ ਫਜਰੇ ਕਾਨ ਮਸ਼ਹੂਦਾ ਤੇ ਬੇਸ਼ੱਕ ਜਿਹੜਾ ਫਜਰ ਵੇਲੇ ਕੁਰਾਨ ਪੜ੍ਹਿਆ ਜਾਂਦਾ ਹੈ ਰੱਬ ਦੇ ਫਰਿਸ਼ਤੇ ਉਹਦੇ ਗਵਾਹ ਬਣ ਫਜਰ ਵੇਲੇ ਓਏ ਉੱਠ ਕੇ ਰੱਬ ਨੂੰ ਰਾਜ਼ੀ ਕਰ ਲਿਆ ਕਰ ਉੱਠ ਕੇ ਰੱਬ ਨੂੰ ਰਾਜ਼ੀ ਕਰ ਲਿਆ ਕਰ ਰੱਬ ਅੱਗੇ ਤੋਂ ਉਹਨੂੰ ਸਜਦੇ ਕਰ ਲਿਆ ਕਰ ਅੱਲਾਹੁ ਅਕਬਰ ਅੱਲਾ ਕੁਰਾਨ ਪੜ੍ਹਿਆ ਕਰ ਫਜਰ ਵੇਲੇ ਉੱਠ ਕੇ ਫਜਰ ਦੀ ਬਰਕਾਤ ਹਾਸਿਲ ਕਰਿਆ ਕਰ ਇਹ ਜੀ ਮੌਲਵੀ ਜੀ ਬਰਕਤ ਵਾਲਾ ਕੋਈ ਵਜ਼ੀਫਾ ਦੱਸੋ ਮੌਲਵੀ ਸਾਹਿਬ ਕੋਈ ਵਜ਼ੀਫਾ ਐਸਾ ਦੱਸੋ ਘਰ ਦੇ ਅੰਦਰ ਲੜਾਈਆਂ ਤੇ ਝਗੜੇ ਨਹੀਂ ਜਾਂਦੇ ਨਾ ਵਜ਼ੀਫਾ ਨੋਟ ਕਰਕੇ ਲਿਆ ਜਾਣ ਘਰ ਦੇ ਅੰਦਰ ਚਾਹੁੰਦੇ ਹੋ ਸਕੂਨ ਹੋਵੇ ਬਰਕਤ ਹੋਵੇ ਤਮਾਨੀਅਤ ਹੋਵੇ ਔਰ ਘਰਾਂ ਦੇ ਅੰਦਰ ਬੱਚਿਆਂ ਦੇ ਰਿਸ਼ਤੇ ਅੱਛੇ ਮਿਲ ਜਾਣ ਬੱਚੇ ਖੁਸ਼ਹਾਲ ਹੋ ਜਾਣ ਜ਼ਿੰਦਗੀ ਦੇ ਕਾਰੋਬਾਰ ਆਸਾਨੀਆਂ ਦੇ ਨਾਲ ਆਪਣੇ ਰਾਹ ਤੇ ਕਾਮਯਾਬ ਹੋ ਜਾਣ ਫਿਰ ਇੱਕੋ ਹੱਲ ਹੀ ਖੁਦ ਫਜਰ ਦਾ ਨਮਾਜ਼ੀ ਬਣ ਜਾ ਆਪਣੇ ਘਰ ਵਾਲੇ ਸਾਰੇ ਨੂੰ ਫਜਰ ਦਾ ਨਮਾਜ਼ੀ ਬਣ ਫਜਰ ਦੇ ਨਮਾਜ਼ੀ ਬਣ ਜਾਓ ਅਸੀਂ ਮਿਸਲਾਤ ਅਲੀ ਦੋ ਲੋਕ ਸ਼ਮਸ ਇਲਾਮ ਵਾਸਾ ਕਿ ਲੈਲ ਵਾ ਕੁਰਾਨ ਅਲ ਫਜਰ ਇਨ ਕੁਰਾਨ ਅਲ ਫਜਰ ਕਾਨ ਮਸ਼ਹੂਦਾ ਫਜਰ ਵੇਲੇ ਉੱਡ ਕੇ ਰੱਬ ਨੂੰ ਰਾਜ਼ੀ ਕਰਨਾ ਮੇਰੇ ਤੁਹਾਡੇ ਪੀਰ ਮੁਰਸ਼ਦ ਇਮਾਮ ਉਲ ਅੰਬੀਆ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਮੇਰੇ ਆਕਾ ਫਰਮਾਉਂਦੇ ਨੇ ਫਜਰ ਦਾ ਟਾਈਮ ਬਰਕਤ ਵਾਲਾ ਟਾਈਮ ਹੈ ਔਰ ਰੱਬ ਰਹਿਮਤਾਂ ਵੰਡੀਆਂ ਜਾਂਦੀਆਂ ਨੇ ਉਸ ਟਾਈਮ ਉਸ ਟਾਈਮ ਰਿਜ਼ਕ ਦੇ ਦਰਵਾਜ਼ੇ ਅੱਲਾ ਖੋਲ ਦਿੰਦੇ ਨੇ ਆਸਮਾਨਾਂ ਦੁਨੀਆ ਤੇ ਆ ਕੇ ਰੱਬ ਆਪਣੇ ਬੰਦਿਆਂ ਨੂੰ ਪੁਕਾਰ ਪੁਕਾਰ ਕੇ ਓਏ ਆਹ ਰਿਜ਼ਕ ਮੰਗ ਲੈ ਓ ਸਿਹਤ ਮੰਗ ਲੈ ਓਏ ਆਹ ਮੇਰੇ ਕੋਲ ਸਿਹਤ ਮੰਗ ਰਿਜ਼ਕ ਮੰਗ ਦੌਲਤ ਮੰਗ ਮੇਰੇ ਕੋਲ ਸਕੂਨ ਮੰਗ ਮੇਰੇ ਕੋਲ ਮਗਫਰਤ ਮੰਗ ਉਸ ਵੇਲੇ ਰੱਬ ਆਪਣੇ ਬੰਦਿਆਂ ਨੂੰ ਆਸਮਾਨੀ ਦੁਨੀਆ ਤੇ ਆ ਕੇ ਆਪਣੇ ਬੰਦਿਆਂ ਨੂੰ ਆਵਾਜ਼ਾਂ ਮਾਰ ਮਾਰ ਕੇ ਆਉਂਦਾ ਆ ਜੋ ਮੰਗ ਲਓ ਆ ਜੋ ਮੰਗ ਲਓ ਤੇ ਅੱਲਾ ਵਾਲੇ ਆਪਣੀਆਂ ਨਿਸ਼ਾਨੀਆਂ ਇਹ ਨੇ ਨਾ ਵਾਹੁਮ ਬਿਲ ਅਸਤਗਫਾਰੇ ਜਿਹੜੇ ਅੱਲਾ ਵਾਲੇ ਨੇ ਉਹ ਸਹੀ ਵੇਲੇ ਉੱਠ ਕੇ ਆਪਣੇ ਰੱਬ ਕੋਲੋਂ ਬਖਸ਼ਿਸ਼ ਦੀਆਂ ਦੁਆਵਾਂ ਕਰਦੇ ਨੇ ਆ ਸਹੀ ਵੇਲੇ ਉੱਠ ਕੇ ਰੱਬ ਕੋਲੋਂ ਆ ਸਹੀ ਵੇਲੇ ਉੱਠਣਾ ਕਰਨਾ ਇਨਸ਼ਾਅੱਲਾ ਰਮਜ਼ਾਨ ਆ ਰਿਹਾ ਤਿਆਰੀਆਂ ਕਰੋ ਤਿਆਰੀਆਂ ਕਰੋ ਉਹ ਪਹਿਲਾ ਬੜੀ ਰਹਿਮਤ ਵਾਲਾ ਬੇਟੀਆਂ ਦੇ ਰਿਸ਼ਤਿਆਂ ਵੀ ਆਸਾਨੀਆਂ ਹੋ ਜਾਂਦੀਆਂ ਨੇ ਫਿਰ ਜਨਾਬ ਜੇ ਹੋਵੇ ਘਰ ਦੇ ਅੰਦਰ ਬਾਪ ਦੇ ਨਮਾਜ਼ ਜੇ ਹੋਵੇ ਜਨਾਬ ਬਾਪ ਕੱਲਾ ਨਮਾਜ਼ੀ ਉਹਨੂੰ ਕੋਈ ਪਰਵਾਹ ਨਹੀਂ ਮੈਂ ਉੱਠਿਆ ਮੈਂ ਮਸੀਤੇ ਜਾ ਕੇ ਨਮਾਜ਼ ਪੜ੍ਹਨ ਲੱਗ ਪਿਆ ਬੀਵੀ ਸੁੱਤੀ ਹੈ ਤੇ ਸੁੱਤੀ ਰਵੇ ਬੱਚੇ ਸੁੱਤੇ ਨੇ ਤੇ ਸੁੱਤੇ ਰਹਿਣ ਬੇਟੀਆਂ ਸੁੱਤੀਆਂ ਨੇ ਸੁੱਤੀਆਂ ਰਹਿਣ ਨੂੰਹਾਂ ਸੁੱਤੀਆਂ ਨੇ ਸੁੱਤੀਆਂ ਰਹਿਣ ਇਹਨਾਂ ਨੂੰ ਜਨਾਬ ਕੋਈ ਗਰਜ਼ ਨਹੀਂ ਇਹਨੂੰ ਸਿਰਫ ਆਪਣੇ ਨਾਲ ਗਰਜ਼ ਨਹੀਂ
ਮੈਂ ਉੱਠਿਆ, ਮੈਂ ਪਹਿਲੀ ਰਕਾਤ ਅੰਦਰ ਜਾ ਕੇ ਮੈਂ ਜਨਾਬ ਫਜ਼ਲ ਸਾਹਿਬ ਵੀ ਆਪਣੀ ਹੈ, ਮੈਂ ਪਹਿਲੀ ਰਕਾਤ ਦਾ ਨਮਾਜ਼ ਵੀ ਪੜ੍ਹਨਾ, ਮੈਂ ਤਕਬੀਰ ਉਲਾ ਦੇ ਅੰਦਰ ਸ਼ਾਮਲ ਹੋਣਾ। ਤੇਰੀ ਅਸੀਂ ਨਮਾਜ਼ ਦਾ ਰੱਬ ਨੂੰ ਕੋਈ ਫਾਇਦਾ ਨਹੀਂ, ਕਿਉਂ ਆਂਦੇ ਨੇ ਅੱਧੀ ਰਾਤੀ ਕਿਉਂ ਮਸੀਤੀ ਪੜ ਪੜ ਖੜਾ, ਤਹੱਜਦ ਨੀਤੀ ਦਿਲ ਵਿੱਚ ਗਈ ਨਜ਼ਰਾਂ ਭਰੀਤੀ, ਸਾਰੀ ਰਾਤ ਧੰਮੀ ਵਾਂਗ ਰਿਹਾ ਖਲੋ ਲੈ ਨੀ ਇੱਕ ਨਦੇ ਨੀ ਦੋ। ਇਹ ਬੰਦੇ ਦਾ ਹਾਲ ਹੋ ਜਾਂਦਾ ਕਿ ਜਿਹੜਾ ਆਪ ਨਮਾਜ਼ੀ ਹੈ ਘਰ ਵਾਲੇ ਨੂੰ ਨਮਾਜ਼ ਦਾ ਹੁਕਮ ਨਹੀਂ ਦਿੰਦਾ, ਐਸੀ ਨਮਾਜ਼ ਦਾ ਫਿਕਰ ਕੋ ਜਨਾਬ ਘਰ ਵਾਲਿਆਂ ਦਾ ਫਿਕਰ ਕੋਈ ਨਹੀਂ। ਫਰਮਾਇਆ ਤੁਸੀਂ ਆਪ ਵੀ ਨਮਾਜ਼ ਪੜ੍ਹੋ, ਘਰ ਵਾਲਿਆਂ ਨੂੰ ਵੀ ਨਮਾਜ਼ ਪੜ੍ਹਾਓ, ਮੁਹੱਲੇ ਵਾਲਿਆਂ ਨੂੰ ਵੀ ਹੋਕਾ ਦਿਓ, ਔਰ ਨਮਾਜ਼ ਦਾ ਟਾਈਮ ਹੋ ਗਿਆ ਆ ਜਾਓ ਉੱਠ ਜਾਓ ਬਿਸਤਰ ਛੱਡ ਦਿਓ। ਮੇਰੇ ਆਕਾ ਫਰਮਾਉਂਦੇ ਨੇ ਜਦੋਂ ਸੈਰ ਦਾ ਟਾਈਮ ਹੁੰਦਾ ਸ਼ੈਤਾਨ ਬੰਦੇ ਦੇ ਸਿਰਾਂ ਅੱਗੇ ਖਲੋ ਜਾਂਦਾ ਤੇ ਇਹਨੂੰ ਆ ਕੇ ਥਮਕੀਆਂ ਦਿੰਦਾ ਤੇ ਨਾਲੇ ਇਹਨੂੰ ਆਉਂਦਾ ਸੌ ਜਾ ਸੌ ਜਾ ਸੌ ਜਾ ਤਿੰਨ ਮਰਤਬਾ ਆਉਂਦਾ ਸੌ ਜਾ ਸੌ ਜਾ ਸੌ ਜਾ ਲਈ ਰੁਣ ਤਵੀ ਰੁਣ ਰਾਤ ਬੜੀ ਲੰਮੀ ਹੈ ਸੌ ਜਾ ਅੱਗੇ ਬੜਾ ਟਾਈਮ ਪਿਆ ਹੈ। ਬੰਦਾ ਸੌ ਜਾਂਦਾ ਫਿਰ ਇਹ ਬੰਦੇ ਦੇ ਗਲ ਅੰਦਰ ਕੱਪੜਾ ਪਾ ਦਿੰਦਾ ਸ਼ੈਤਾਨ, ਕੱਪੜਾ ਪਾ ਦਿੰਦਾ ਜਿਹੜਾ ਸਾਨੂੰ ਨਜ਼ਰ ਨਹੀਂ ਆਉਂਦਾ, ਕੱਪੜਾ ਪਾਉਂਦਾ ਸਹੀ ਬੁਖਾਰੀ ਦੀ ਰਵਾਇਤ ਹੈ, ਤੇ ਫਿਰ ਉਹ ਕੱਪੜੇ ਨੂੰ ਤਿੰਨ ਗੀਰਾ ਮਾਰਦਾ ਤਿੰਨ ਗੰਡਾ ਮਾਰ ਲੈਂਦਾ। ਮੇਰੇ ਆਕਾ ਫਰਮਾਉਂਦੇ ਨੇ ਜਿਹੜਾ ਅੱਲਾ ਵਾਲਾ ਹੁੰਦਾ ਜਿਹੜਾ ਰੱਬ ਵਾਲਾ ਹੁੰਦਾ ਉਹ ਤੂੰ ਜਨਾਬ ਫਿਕਰ ਹੁੰਦੀ ਹੈ ਮੈਂ ਫਜ਼ਰ ਪੜ੍ਹਨੀ ਹੈ ਤੇ ਜਮਾਤ ਨਾਲ ਪੜ੍ਹਨੀ ਹੈ, ਉਹ ਅੱਲਾ ਦਾ ਨਾਂ ਲੈ ਕੇ ਉੱਠਦਾ, ਬਿਸਤਰੇ ਤੋਂ ਉੱਠਦਾ, ਚਾਰ ਪਾਈ ਤੋਂ ਉੱਠਦਾ, ਬੈਡ ਤੋਂ ਉੱਠਦਾ, ਤੇ ਉੱਠਦੇ ਹੀ ਆਉਂਦਾ ਅਲਹਮਦੁਲਿਲਾ ਇਲਲਜ਼ੀ ਅਹਯਾਨਾ ਬਾਦਮਾ ਅਮਾਤਨਾ ਵਾ ਇਲੈਹਿ ਨੁਸ਼ੂਰ। ਅਲਹਮਦੁਲਿਲਾ ਦੇ ਫਿਊਜ਼ ਉੱਪਰ ਕਾਹ ਦਿੰਦੇ ਨੇ ਕਿ ਬਿਆਨ ਨਹੀਂ ਹੋ ਸਕਦਾ, ਵਕਤ ਥੋੜਾ। ਅਲਹਮਦੁਲਿਲਾ ਪੜ੍ਹ ਕੇ ਬੰਦਾ ਉੱਠ ਪੈਂਦਾ। ਮੇਰੇ ਆਕਾ ਫਰਮਾਉਂਦੇ ਨੇ ਜਦੋਂ ਇਹਨੇ ਰੱਬ ਦਾ ਨਾਂ ਲਿਆ ਸ਼ੈਤਾਨ ਦੀ ਇੱਕ ਗੀਰਾ ਖੁੱਲ ਜਾਂਦੀ ਹੈ, ਦੂਸਰੀ ਗੀਰਾ ਵੀ ਖੁੱਲ ਜਾਂਦੀ ਹੈ, ਫਿਰ ਜਨਾਬ ਮਸਜਿਦ ਅੰਦਰ ਆ ਕੇ ਫਜ਼ਰ ਪੜ੍ਹ ਦਿੰਦਾ। ਅੱਲਾਹ ਤਿੰਨੋ ਗੀਰਾ ਤੋਂ ਪਾਕ ਕਰਕੇ ਸ਼ੈਤਾਨ ਦੀਆਂ ਨਜਾਸਤਾਂ ਜਦੋਂ ਦੂਰ ਕਰ ਦਿੰਦਾ। ਮੇਰੇ ਆਕਾ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ ਉਹ ਜਿਹੜਾ ਬੰਦਾ ਸੁਬਾ ਫਜਰ ਦੀ ਨਮਾਜ਼ ਜਮਾਤ ਨਾਲ ਪੜ੍ਹ ਲੈਂਦਾ ਹੈ ਅੱਲਾਹ ਪਾਕ ਦੀ ਜ਼ਿੰਮਾ ਤੇ ਲਾ, ਉਹ ਬੰਦਾ ਅੱਲਾਹ ਦੇ ਜ਼ਿੰਮੇ ਵਿੱਚ ਆ ਜਾਂਦਾ ਹੈ, ਉਹਨੂੰ ਕੋਈ ਚੀਜ਼ ਦੁਨੀਆ ਦੀ ਨੁਕਸਾਨ ਨਹੀਂ ਦੇ ਸਕਦੀ ਸਵਾਏ ਮੌਤ ਤੋਂ, ਜੇ ਉਹਦਾ ਵਕਤ ਨੂੰ ਕਰ ਰਹੇ ਹੋ ਤੇ ਆਉਣਾ ਹੀ ਆਉਣਾ ਹੈ। ਜਿਹੜਾ ਬੰਦਾ ਫਜਰ ਦੀ ਨਮਾਜ਼ ਅਕੀਦਾ ਸਹੀ ਹੋਵੇ, ਹਲਾਲ ਰਿਜ਼ਕ ਖਾਂਦਾ ਹੋਵੇ ਔਰ ਸ਼ਿਰਕ ਤੋਂ ਖਲਾਸਤ ਤੋਂ ਪਾਕ ਹੋਵੇ, ਫਜਰ ਦਾ ਨਮਾਜ਼ੀ ਪੱਕਾ ਹੋਵੇ, ਅੱਲਾਹ ਪਾਕ ਨੂੰ ਆਪਣੇ ਜ਼ਿੰਮੇ ਅੰਦਰ ਲੈ ਲੈਂਦਾ ਹੈ, ਫਿਰ ਦੁਨੀਆ ਦੀ ਕੋਈ ਜਨਾਬ ਉਹਦੇ ਤੇ ਚੀਜ਼ ਅਸਰ ਨਹੀਂ ਕਰ ਸਕਦੀ। ਫਿਰ ਆਉਂਦੇ ਕਈ ਬੰਦੇ ਆਉਂਦੇ ਨੇ ਮੌਲਵੀ ਜੀ ਕਿਸੇ ਨੇ ਕੁਝ ਕਰ ਛੱਡਿਆ, ਕੋਈ ਤਵੀਲ ਪਾ ਗਿਆ, ਕੋਈ ਧਾਗਾ ਕਰ ਰਿਹਾ, ਸਾਡੇ ਸ਼ਹਿਰ ਕੋਲੋਂ ਨਾ ਮੀਰ ਮੁਹੰਮਦ ਸਾਹਿਬ ਆਪ ਜੀ ਦਾ ਅੱਲਾਹ ਗੱਲ ਫਰਮਾਇਆ ਕਰਦੇ ਨੇ ਕਿ ਬੰਦੇ ਆ ਕੇ ਉਹਨਾਂ ਨੇ ਹਮ ਸਾਹਿਬ ਦੀ ਵਜ਼ੀਫਾ ਦੱਸੋ ਲੱਗਦਾ ਕਿਸੇ ਨੇ ਕੁਝ ਕਰ ਛੱਡਿਆ, ਕਿਸੇ ਨੇ ਕੁਝ ਕਰ ਛੱਡਿਆ, ਤੇ ਹਮ ਸਾਹਿਬ ਫਰਮਾਉਂਦੇ ਹੁੰਦੇ ਨੇ ਕਿਸੇ ਕੁਝ ਨਹੀਂ ਕੀਤਾ, ਤੂੰ ਆਪ ਹੀ ਆਪਣੇ ਆਪ ਨੂੰ ਕੀਤਾ, ਤੂੰ ਆਪ ਹੀ ਆਪਣੇ ਆਪ ਨੂੰ ਕੀਤਾ, ਕਿਉਂ ਇਹ ਫਜਰ ਵੇਲੇ ਸੁੱਤਾ ਰਹਿੰਦਾ ਹੈ, ਫਜਰ ਦੇ ਬਿਸਤਰ ਚ ਗੁਜ਼ਰ ਜਾ, ਹੁਣ ਗਰਮੀਆਂ ਆ ਗਈਆਂ, ਖੁੱਲੀਆਂ ਫਜ਼ਾਵਾਂ ਦੇ ਵਿੱਚ ਛੱਤਾਂ ਦੇ ਬੰਦਿਆਂ ਸੋਣਾ ਸਾਰੀ ਰਾਤ, ਗਰਮੀ ਨਹੀਂ ਸੌਣ ਦੇਣਾ, ਫਜਰ ਦੇ ਵੇਲੇ ਕਰੀਬ ਹੋਣਾ, ਅੱਲਾਹ ਦੀ ਤਰਫੋਂ ਅਜ਼ਮਾਇਸ਼ ਆ ਜਾਣੀ, ਅੱਲਾਹ ਦੀ ਤਰਫੋਂ ਅਜ਼ਮਾਇਸ਼ ਆ ਜਾ, ਅਜ਼ਮਾਇਸ਼ ਕੀ ਆ ਕੇ ਠੰਡੀ ਹਵਾ ਚੱਲ, ਨੂਰ ਦੀ ਠੰਡੀ ਹਵਾ ਚੱਲਣ ਲੱਗ ਪੈਣੀ, ਤੇ ਫਿਰ ਜਨਾਬ ਸ਼ੈਤਾਨ ਦਾ ਵੀ ਆ ਗਿਆ, ਸੌ ਜਾ ਸੌ ਜਾ ਸੌ ਜਾ, ਤੇ ਜਦੋਂ ਕੱਲ ਕਿਆਮਤ ਨੂੰ ਰੱਬ ਨੇ ਵਰਤਿਆ ਨਾ ਸ਼ੈਤਾਨ ਨੂੰ, ਆ ਜਾ ਹੈ ਮੇਰੇ ਬੰਦਿਆਂ ਨੂੰ ਕਹਿਤਾ ਸੀ, ਤੇ ਸ਼ੈਤਾਨ ਦਾ ਅੱਲਾ ਮੈਂ ਕਦੋਂ ਇਹਨਾਂ ਨੂੰ ਆਖਿਆ ਸੀ, ਨਾ ਮੈਂ ਖਤ ਤੇ ਨਾ ਚਿੱਠੀ ਕੱਲੀ ਤੇ ਨਾ ਰਸੂਲ ਪੈਗੰਬਰ ਕੋਈ, ਐ ਮੈਂ ਰਬਾਨ ਨੂੰ ਨਹੀਂ ਆਖਿਆ ਕੁਝ ਵੀ, ਸਾਡੇ ਘਰ ਜਾਦੂ ਟੂਣਾ ਨਾ ਚੱਲੇ, ਫਜਰ ਦੀ ਨਮਾਜ਼ ਦਾ ਇੰਤਜ਼ਾਮ ਕਰੋ, ਫਜਰ ਪੜਿਆ ਕਰੋ ਟਾਈਮ ਦੇ ਨਾਲ, ਫਜਰ ਤੇ ਪਾਬੰਦ ਬਣ ਜਾਓ, ਘਰ ਵਾਲਿਆਂ ਨੂੰ ਪਾਬੰਦ ਕਰਵਾ ਲਓ। ਮੈਂ ਐਸੇ ਲੋਕ ਦੇਖੋ ਅਲਹਮਦੁਲਿਲਾ ਅੱਜ ਵੀ ਮੌਜੂਦ ਨੇ, ਔਰ ਮੈਂ ਦਿਖਾ ਸਕਦਾ ਕਿ ਜਿਹੜਾ ਬੰਦਾ ਖੁਦ ਨਮਾਜ਼ੀ ਫਜਰ ਦਾ ਤੇ ਬੱਚੇ ਅੱਲਾ ਦੇ ਬੱਚੇ ਦਿੱਤੇ, ਜਿਵੇਂ ਜਿਵੇਂ ਬਲੂਗਤ ਨੂੰ ਜਾਂਦੇ ਗਏ, ਬਾਪ ਪੱਕਾ ਪਹਿਲੇ ਹੀ ਨਮਾਜ਼ੀ ਹੈ, ਉਹਨੇ ਆਪਣੇ ਬੱਚੇ ਨੂੰ ਵੀ ਫਜਰ ਵੇਲੇ ਪਾਣਾ, ਪੁੱਤਰ ਉੱਠੋ
ਹਰ ਇੱਕ ਇੱਕ ਬੱਚੇ ਦੀ ਮੰਜੀ ਨੂੰ ਠੁੱਡੇ ਮਾਰਦੇ, ਉੱਠੋ ਨਮਾਜ਼ ਦਾ ਲਿਆ ਪਾਵੇ, ਉੱਠੋ ਆਪਣੇ ਨਾਲ ਖੜਦੇ। ਔਰ ਮੈਂ ਵੇਖਿਆ ਅੱਲਾ ਨੇ ਇੱਕ ਬੰਦੇ ਨੂੰ ਪੰਜ ਬੇਟੇ ਦਿੱਤੇ ਨੇ, ਜਿਨ੍ਹਾਂ ਦੇ ਵਿੱਚੋਂ ਅੱਲਾ ਨੇ ਚਾਰ ਹਾਫਜ਼ੇ ਨੂੰ ਮਾਰ ਦਿੱਤਾ, ਚਾਰ ਸਾਡੇ ਤੋਂ ਸਾਡੇ ਸਾਇਦ ਅਲਹਮਦੁਲਿਲਾ ਚਾਰ ਬੇਟੇ ਅੱਲਾ ਨੇ ਹਾਫਜ਼ੇ ਕੁਰਾਨ ਬਣਾਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਆਲਮੇ ਦੀਨ ਨੇ ਅਸਲੀ ਤੇ ਬਹੁਤ ਬੜੀ ਗੱਦੀ ਨਸ਼ੀਨ ਨੇ ਅਲਹਮਦੁਲਿਲਾ, ਔਰ ਇੱਕ ਬੇਟਾ ਜਿਹੜਾ ਹਾਫਜ਼ੇ ਕੁਰਾਨ ਨਹੀਂ, ਇੰਡੀਆ ਦੀ ਮਾਸ਼ਾਅੱਲਾ ਨੇ ਦਾੜੀ ਰੱਖੀ ਹੈ ਤੇ ਫਜਰ ਦਾ ਪੱਕਾ ਨਮਾਜ਼ੀ ਹੈ ਤੇ ਲੈਫਟ ਹੈਂਡ ਕਰਨਲ ਡਾਕਟਰ ਭਰਤੀ ਹੋਇਆ। ਇਹ ਸਾਰੀਆਂ ਬਰਕਤਾਂ ਮੈਂ ਸੋਚ ਰਿਹਾ ਕਿ ਯਾਰ ਕਾਹਦੀਆਂ ਬਰਕਤਾਂ ਨੇ, ਫਿਰ ਦਿਲ ਕਹਿੰਦਾ ਇਹਨਾਂ ਕਦੀ ਫਜਰ ਕਜ਼ਾ ਨਹੀਂ, ਇਹਨਾਂ ਕਦੀ ਫਜਰ ਕਜ਼ਾ ਨਹੀਂ ਕੀਤੀ। ਅੱਲਾਹੁ ਅਕਬਰ। ਅੱਲਾਹ ਜਿਹੜੇ ਫਜਰ ਪੜਦੇ ਨੇ ਉਹ ਜਿਹੜੇ ਫਜਰ ਦੇ ਪੱਕੇ ਨਮਾਜ਼ੀ ਹੁੰਦੇ ਨੇ, ਰੱਬ ਉਹਨਾਂ ਨੂੰ ਕਦੀ ਮਾਯੂਸ ਕਰਦਾ, ਔਰ ਰੱਬ ਦੀਆਂ ਰਹਿਮਤਾਂ ਤੋਂ ਕਦੀ ਮਾਯੂਸ ਨਹੀਂ ਹੁੰਦੇ। ਉਹਨਾਂ ਵਾਰੀਆਂ ਬੰਨੀਆਂ ਹੁੰਦੀਆਂ ਨੇ, ਬੇਟਾ ਅੱਜ ਤੂੰ ਫਜਰ ਦੀ ਜ਼ਾਨ ਕਹਿਣੀ ਹੈ, ਅੱਜ ਮੇਰੇ ਫਲਾਣੇ ਬੇਟੇ ਨੇ ਕਹਿਣੀ ਹੈ, ਅੱਜ ਮੇਰੇ ਫਲਾਣੇ ਬੇਟੇ ਨੇ ਕਹਿਣੀ ਹੈ, ਅੱਜ ਫਲਾਣੇ ਆਪ ਸਾਹਿਬ ਦੇ ਫਜਰ ਦੀ ਜਮਾਤ ਕਰਾਉਣੀ ਹੈ, ਜੁਮੇ ਵਾਲੇ ਦਿਨ ਫਲਾਣੇ ਆਪ ਸਾਹਿਬ ਨੇ ਕਰਾਉਣੀ ਹੈ, ਤੇ ਮੈਂ ਫਲਾਣੇ ਦਿਨ ਫਜਰ ਦੀ ਅਜ਼ਾਨ ਕਹਿਣੀ ਹੈ। ਤੇ ਮੇਰੇ ਨਬੀ ਨੇ ਫਰਮਾਇਆ ਜਿਹੜਾ ਬੰਦਾ ਚਾਲੀ ਦਿਨ ਪੂਰੇ ਇੱਕ ਰੂਟੀਨ ਦੇ ਨਾਲ ਨਾਗਾ ਨਹੀਂ ਕਰਦਾ, 40 ਦਿਨ ਫਜਰ ਦੀ ਅਜ਼ਾਨ ਜਿਹੜਾ ਪੜਦਾ ਕਹਿ ਲੈਂਦਾ ਹੈ, ਮੇਰੇ ਨਬੀ ਨੇ ਫਰਮਾਇਆ ਕੱਲ ਕਿਆਮਤ ਦਾ ਦਿਨ ਹੋਏਗਾ ਮੈਦਾਨੇ ਸ਼ਰੰਦਰ ਐਸੇ ਮੁਅੱਜ਼ਮ ਨੂੰ ਰੱਬ ਮੇਰੇ ਬਿਲਾਲ ਦਾ ਸਾਥ ਅਦਾ ਕਰ ਦੇਵੇ। ਚਾਲੀ ਦਿਨ ਤੇ ਮੈਂ ਤੇ ਆਖਾਂਗਾ ਓਏ ਵਾਲੀਆਂ ਬਣ ਲਓ ਕਿ ਇੱਕ 40 ਪਹਿਲੇ ਦਿਨ ਮੈਂ ਅਜ਼ਾਨ ਕਹਿਣੀ ਹੈ, ਭਾਈ ਫਖ ਸਾਹਿਬ ਪਹਿਲੇ 40 ਦਿਨ ਤੁਸੀਂ ਕਹੋ, ਫਿਰ ਭਾਈ ਫੈਸਲ ਸਾਹਿਬ ਕਹਿ, ਫਿਰ ਕਾਲੀ ਸਾਹਿਬ, ਫਿਰ ਹਕੀਮ ਸਾਹਿਬ। ਹਕੀਮ ਸਾਹਿਬ ਨੇ ਕਿੰਨੇ 40 ਦਿਨ ਉਹਦਾ ਇਨਸ਼ਾਅੱਲਾ ਅਜਰ ਮਿਲਣਾ ਰੱਬ ਕਰੋ ਤੇ ਤੁਸੀਂ ਵੀ ਮਿਲੋ ਅਜਰ। ਉਹ 40 ਦਿਨ ਸਿਰਫ ਇਹ 40 ਦਿਨ, ਇੱਕ ਮਹੀਨਾ ਰਮਜ਼ਾਨ ਦਾ ਦਿੱਤਾ ਹੈ ਪੂਰੇ ਮਹੀਨੇ ਨਾਲ। ਅਲਹਮਦੁਲਿਲਾ ਅੱਗੇ ਪਿੱਛੇ ਮੈਂ ਕਦੀ ਨਾ ਆਉਂਦਾ ਤੇ ਮੇਰੀ ਰੁਟੀਨ ਹੈ ਅੱਲਾ ਮੈਨੂੰ ਰਿਆ ਕਰੇ ਤੋਂ ਬਚਾਏ, ਮੈਂ ਰਮਜ਼ਾਨ ਵਿੱਚ ਕਦੀ ਫਜਰ ਦੀ ਅਜ਼ਾਨ ਕਰਦਾ ਨਹੀਂ। ਆਖਰੀ ਨਮਾਜ਼ ਫਜਰ ਵੀ ਬਾਜਮਾਤ ਪੜਨ ਦੀ ਤੌਫੀਕ ਅਤਾ। ਮੇਰੇ ਭਾਈਓ ਇੰਨੀ ਵੱਡੀ ਖੁਸ਼ਬਖਤੀ ਕੋਈ ਨਹੀਂ ਕਿ ਜਿਹੜਾ ਬੰਦਾ ਸੁਬਾਹ ਉੱਠ ਕੇ ਆਪਣੇ ਰੱਬ ਦੇ ਨਾਂ ਤੋਂ ਦਿਨ ਦਾ ਆਗਾਜ਼ ਕਰਦਾ ਹੈ। ਜਿਹੜਾ ਰੱਬ ਦੇ ਨਾਂ ਤੋਂ ਦਿਨ ਦਾ ਆਗਾਜ਼ ਕਰਦਾ ਹੈ ਉਹ ਬੰਦਾ ਭੁੱਖਾ ਨਹੀਂ ਮਰਦਾ, ਉਹਦੇ ਘਰ ਦੇ ਅੰਦਰ ਲੜਾਈਆਂ ਨਹੀਂ ਹੁੰਦੀਆਂ। ਜਿਹੜੇ ਬੰਦਾ ਆਪ ਨਮਾਜ਼ੀ ਹੋਵੇ, ਘਰ ਵਾਲਿਆਂ ਨੂੰ ਨਮਾਜ਼ ਪੜ੍ਹਾਉਂਦਾ ਹੋਵੇ, ਮੇਰੇ ਰੱਬ ਨੇ ਫਰਮਾਇਆ ਰਹਿਮਤ ਦੀ ਦੁਆ ਕੀਤੀ ਉਸ ਬੰਦੇ ਨੇ। ਕਿਹਦੇ ਲਈ? ਮੇਰੇ ਪੈਗੰਬਰ ਨੇ ਰਹਿਮਤ ਅਲੀ ਆਲਮੀਨ ਨਬੀ ਨੇ ਦੁਆ ਕੀਤੀ ਕਿ ਅੱਲਾਹ ਉਸ ਬੰਦੇ ਤੇ ਰਹਿਮਤ ਕਰ ਜਿਹੜਾ ਸੁਬਾਹ ਫਜਰ ਵੇਲੇ ਆਪ ਵੀ ਉੱਠਦਾ ਹੈ, ਆਪਣੀ ਬੀਵੀ ਨੂੰ ਵੀ ਫਜਰ ਵਾਸਤੇ ਉਠਾਉਂਦਾ। ਮੇਰੇ ਨਬੀ ਨੇ ਫਜਰ ਰਹਿਮਤ ਦੀ ਦੁਆ ਕੀਤੀ ਤੇ ਮੇਰੇ ਨਬੀ ਦੀ ਜ਼ੁਬਾਨ ਤੋਂ ਨਿਕਲੇ ਅਲਫਾਜ਼ ਗਲਤ ਹੋ ਸਕਦੇ। ਉਹ ਮੇਰੇ ਨਬੀ ਦੀ ਜ਼ੁਬਾਨ ਤੋਂ ਨਿਕਲੇ ਅਲਫਾਜ਼ ਖਾਲੀ ਮੋੜ ਸਕਦਾ ਨਹੀਂ, ਮੋੜ ਸਕਦਾ ਉਸ ਬੀਬੀ ਵਾਸਤੇ, ਉਸ ਮੇਰੀ ਭੈਣ ਵਾਸਤੇ, ਉਸ ਮੇਰੀ ਮਾਂ ਵਾਸਤੇ। ਅੱਲਾ ਦੇ ਨਬੀ ਦੀ ਰਹਿਮਤ ਦੀ ਦੁਆ ਜੇ ਜਿਹੜਾ ਫਜਰ ਵੇਲੇ ਖੁਦ ਉੱਠਦਾ ਆਪਣੇ ਘਰ ਵਾਲਿਆਂ ਨੂੰ ਉਠਾਉਂਦਾ, ਮੇਰੇ ਨਬੀ ਦੀ ਦੁਆ ਜੇ ਅੱਲਾ ਉਸ ਘਰਾਨੇ ਤੇ ਰਹਿਮਤ ਕਰ ਦਿੰਦਾ, ਉਹ ਜਿੱਦੋਂ ਨਬੀ ਦੀ ਰਹਿਮਤ ਵਾਲੀ ਦੁਆ ਲੱਗ ਜਾਏ ਮੇਰੇ ਵੀਰ ਮੇਰੇ ਭਾਈ, ਫਿਰ ਦੁੱਖ ਮੁੱਕ ਜਾਂਦੇ ਨੇ, ਫਿਰ ਪਰੇਸ਼ਾਨੀਆਂ ਮੁੱਕ ਜਾਂਦੀਆਂ ਨੇ, ਫਿਰ ਮੁਸੀਬਤਾਂ ਟਲ ਜਾਂਦੀਆਂ ਨੇ। ਅੱਲਾ ਫਰਮਾਉਂਦੇ ਨੇ ਆਕੀਮ ਸਲਾਤਾ ਬਿਦੁਰੂਕ ਸ਼ਮਸੇ ਡੇਰਾ ਤਹਜਦ ਤੋਂ ਲੱਗ ਕੇ ਤਕਰੀਬਨ 9 ਵਜੇ ਤੱਕ ਅੱਜ ਫਜਰ ਦੀ ਨਮਾਜ਼ ਦਾ ਟਾਈਮ ਤਕਰੀਬਨ 5:15 ਹੈ। ਫਜਰ ਦੀ ਜਮਾਤ ਦਾ ਟਾਈਮ ਇੱਥੇ 5:15 ਹੋਵੇਗਾ ਸ਼ਾਇਦ। 5:15 ਤੋਂ ਬਾਅਦ 6 ਵਜੇ ਤੋਂ 2 ਮਿੰਟ ਘੱਟ ਅੱਜ ਸੂਰਜ ਡੂਬ ਹੋਣਾ ਸੀ। 6 ਵਜੇ ਤੋਂ 2 ਮਿੰਟ ਘੱਟ ਅੱਜ ਸੂਰਜ ਡੂਬ ਹੋਣਾ, ਜਿੰਨਾ ਫਜਰ ਪੜੀ ਹੋਵੇ ਉਹਨਾਂ ਨੂੰ ਪਤਾ ਹੋਵੇ। ਤੇ 2 ਰਕਾਤਾਂ ਤੋਂ ਹੋਣ ਤੋਂ ਬਾਅਦ ਫਿਰ ਪੜ੍ਹਨੀਆਂ
ਪਹਿਲਾਂ ਤਹਜਦ ਪੜ੍ਹਨੀ ਹੈ, ਜਮਾਤ ਨਾਲ ਫਜਰ ਪੜ੍ਹਨੀ ਹੈ, ਫਿਰ ਸੂਰਜ ਹੋਣ ਦੀ ਕਰ ਮਸੱਲੇ ਤੇ ਬਹਿ ਕੇ ਅੱਲਾ ਅੱਲਾ ਕਰਨਾ, ਤੇ ਫਿਰ ਦੋ ਰਕਾਤਾਂ ਸੂਰਜ ਨੂੰ ਹੋਣ ਤੋਂ ਬਾਅਦ ਫਿਰ ਪੜ੍ਹਨੀਆਂ, ਤੇ ਫਿਰ ਚਾਸ਼ਨ ਵੀ ਪੜ੍ਹ ਕੇ ਉੱਠਣਾ 9 ਵਜੇ ਤੋਂ ਬਾਅਦ। ਤੇ ਅਗਲਾ ਕਿਸੇ ਪੁੱਛਿਆ, ਹਜ਼ਰਤ ਜੀ ਸੁਬਾਹ ਫਜਰ ਵੇਲੇ ਤੋਂ ਪਹਿਲਾਂ ਤਹਜਦ ਵੇਲੇ ਉੱਠਦੇ ਹੋ ਤੇ ਨਾਸ਼ਤਾ ਵੀ ਨਹੀਂ ਕਰਦੇ, 9 ਤੁਹਾਡੇ ਇੱਥੇ ਹੀ ਵੱਜ ਜਾਂਦੇ ਨੇ, ਰੂਹਾਨੀ ਗਜ਼ਾ ਤੇ ਹਾਸਲ ਕਰਦੇ ਹੋ ਤੇ ਜਿਸਮਾਨੀ ਕਿਉਂ ਨਹੀਂ ਲੈਂਦੇ? ਰੂਹਾਨੀ ਗਜ਼ਾ ਕਿਉਂ ਜੀ? ਰੂਹਾਨੀ ਗਜ਼ਾ ਮੈਂ ਪਹਿਲੇ ਦੱਸਿਆ, ਆਸਮਾਨ ਤੋਂ ਨਾਜ਼ਿਲ ਹੋ। ਰੂਹਾਨੀ ਗਜ਼ਾ ਤੇ ਹਾਸਲ ਕਰਦੇ ਹੋ, ਜਿਸਮਾਨੀ ਕਿਉਂ ਨਹੀਂ, ਨਾਸ਼ਤਾ ਕਿਉਂ ਨਹੀਂ ਕਰਦੇ? ਤੇ ਹਜ਼ਰਤ ਇਮਾਮੇ ਅਲੀ ਮੁਕਾਮ ਫਰਮਾਉਂਦੇ ਨੇ, ਉਹ ਜਿੰਨਾ ਮਦਾ ਮੈਨੂੰ ਰੱਬ ਦੇ ਜ਼ਿਕਰ ਅੰਦਰ ਆਉਂਦਾ, ਮੈਨੂੰ ਨਾਸ਼ਤਿਆਂ ਦੀ ਲੋੜ ਹੀ ਕੋਈ ਨਹੀਂ ਰਹੀ। ਇਮਾਮ ਇਬਨ ਕਈਮ ਰਹਿਮਤੁਲਲਾਹ ਅਲੈਹ ਫਰਮਾਉਂਦੇ ਨੇ, ਫਜਰ ਦੀਆਂ ਦੋ ਰਕਾਤਾਂ ਜਿਹੜੀਆਂ ਸੁਨਤਾਂ ਨੇ, ਜਿਹਦੇ ਬਾਰੇ ਮੇਰੇ ਅੱਕਾ ਅਲੈਹ ਸਲਾਤੁ ਵਸਸਲਾਮ ਨੇ ਫਰਮਾਇਆ, ਦੁਨੀਆ ਵ ਮਾ ਫੀਹਾ, ਜਿਹੜੀ ਦੋ ਕੁਝ ਦੁਨੀਆ ਜਿਹਦੇ ਵਿੱਚ ਹੈ ਵੇ, ਜ਼ਮੀਨੋਂ ਆਸਮਾਨ ਦੇ ਅੰਦਰ ਜੋ ਕੁਝ ਹੈ ਵੇ, ਉਹਨਾਂ ਸਾਰਿਆਂ ਨਾਲੋਂ ਜਿਹੜੀਆਂ ਦੋ ਰਕਾਤਾਂ ਅਫਜ਼ਲ ਨੇ, ਉਹ ਫਜਰ ਦੀਆਂ ਦੋ ਸੁਨਤਾਂ ਨੇ। ਮੇਰੇ ਅੱਕਾ ਫਰਮਾਉਂਦੇ ਨੇ, ਸਿਆਪਾ ਜੋ ਵੀ ਮਰਜ਼ੀ ਹੋ ਜਾਏ, ਜੋ ਮਰਜ਼ੀ ਹੋ ਜਾਏ, ਕੋਈ ਮੁਸੀਬਤ ਆ ਜਾ, ਪਰੇਸ਼ਾਨੀ ਆ ਜਾ, ਫਜਰ ਦੀਆਂ ਦੋ ਸੁਨਤਾਂ ਛੱਡਣੀਆਂ, ਫਜਰ ਦੀਆਂ ਦੋ ਸੁਨਤਾਂ ਕਦਾ ਨਹੀਂ ਕਰਦੀਆਂ। ਅੱਲਾਹ ਅੱਲਾਹ ਜਿਹੜਾ ਬੰਦਾ ਦੋ ਸੁਨਤਾਂ ਫਜਰ ਦੀਆਂ ਪੜ੍ਹ ਲੈਂਦਾ ਹੈ, ਅੱਲਾਹ ਦੇ ਪਾਕ ਨਬੀ ਦਾ ਬਿਆਨ ਹੈ ਕਿ ਦੁਨੀਆ ਵਾ ਮਾਫੀਅਤ ਸਭ ਤੋਂ ਅਫਜ਼ਲ ਹੈ, ਉਸ ਬੰਦੇ ਨੂੰ ਘਾਟਾ ਨਹੀਂ ਪੈ ਸਕਦਾ, ਕਾਰੋਬਾਰ ਅੰਦਰ ਘਾਟਾ ਨਹੀਂ ਆ ਸਕਦਾ, ਪਰੇਸ਼ਾਨੀਆਂ ਨਹੀਂ ਆ ਸਕਦੀਆਂ, ਤੂਤਾ ਤਵੀਜ਼ ਧਾਗੇ ਉਹਦੇ ਤੇ ਚਾਰ ਤੁਰਾਬ ਨਹੀਂ ਚੱਲ ਸਕਦੇ ਨਾ। ਇਸ ਵਾਸਤੇ ਫਜਰ ਵੇਲੇ ਉੱਠਿਆ, ਕਰੋਸਾਨ ਦੇ ਟਾਈਮ ਉੱਠਿਆ, ਆ ਕੇ ਅੱਛਾ ਤਾਂ ਛਿਤਰਾ ਵੁਜ਼ੂ ਕੀਤਾ, ਤੇ ਵੁਜ਼ੂ ਕਰਕੇ ਦੋ ਰਕਾਤਾਂ ਸੁਨਤਾਂ ਪੜ੍ਹੀਆਂ, ਤੇ ਫਿਰ ਇਮਾਮ ਇਬਨ ਕਈਮ ਫਰਮਾਉਂਦੇ ਨੇ ਕਿ ਮੈਂ ਸੁਨਤਾਂ ਤੋਂ ਤੇ ਬਾਅਦ ਤੇ ਫਰਜ਼ਾਂ ਤੋਂ ਪਹਿਲੇ ਮੈਂ ਇੱਕ ਵਜ਼ੀਫਾ ਕਰਦਾ ਸਾਂ, ਕਿਹੜਾ? ਯਾ ਹਈਯੂ ਯਾ ਕਯੂਮ ਲਾ ਇਲਾਹਾ ਇਲਾ ਅੰਤਾ, ਯਾ ਹਈਯੂ ਯਾ ਕਯੂਮ ਲਾ ਇਲਾਹਾ ਇਲਾ ਅੰਤਾ। ਫਰਮਾਇਆ ਮੈਂ ਵਜ਼ੀਫਾ ਕਰਦਾ ਸਾਂ, ਤੇ ਮੈਨੂੰ ਇੰਜ ਲੱਗਦਾ ਸੀ ਜਿਵੇਂ ਦੁੱਧ ਦੇ ਸ਼ਹਿਦ ਦੀ ਲੱਜ਼ਤ ਪਈ ਹੁੰਦੀ, ਇਹ ਨੀ ਲੱਜ਼ਤਾਂ ਦੀ ਸੀ ਕਿ ਮੈਂ ਦੁਨੀਆ ਦੇ ਸਾਰੀਆਂ ਲੱਜ਼ਤਾਂ ਭੁੱਲ ਜਾਂਦਾ ਸਾਂ। ਵਜ਼ੀਫਾ ਕਿੰਨਾ ਨੂੰ ਇਹ ਸਿਰਫ ਹੈ ਇੱਕ ਦੂਜ ਸਕਿੰਟ ਦਾ, ਯਾ ਹਈਓ ਯਾ ਕਯੂਮ, ਅੱਲਾ ਤੂੰ ਜ਼ਿੰਦਾ ਹੈ, ਤੂੰ ਕਾਇਮ ਰਹਿਣ ਵਾਲਾ, ਤੂੰ ਕਾਇਮ ਰੱਖਣ ਵਾਲਾ, ਅੱਲਾ ਤੈਨੂੰ ਮੌਤ ਨਹੀਂ, ਤੂੰ ਅਜ਼ਲ ਤੋਂ ਹੈ ਮੈਂ ਅਬਦ ਤੱਕ ਰਹੇਗਾ, ਤੇਰੇ ਨਾਲ ਦਾ ਕੋਈ ਨਹੀਂ, ਤੂੰ ਸਾਰੀ ਕਾਇਨਾਤ ਦਾ ਖਾਲਕ ਤੇ ਮਾਲਕ ਹੈ। ਯਾ ਹਈਓ ਯਾ ਕਯੂਮ ਲਾ ਇਲਾਹਾ ਇਲਾ ਅੰਤਾ ਸੁਬਹਾਨਕਾ ਲਾ ਇਲਾਹਾ ਇਲਾ ਅੰਤਾ। ਵਜ਼ੀਫਾ ਕਰਦੇ ਸਨ ਤੇ ਅੱਲਾ ਪਾਕ ਲਸਤਾਂ ਤਾ ਕਰਦੇ ਸਨ ਕਿ ਤੂੰ ਵੀ ਕਦੀ ਆਪਣੇ ਰੱਬ ਨਾਲ ਮੁਲਾਕਾਤਾਂ ਕਰਨ ਵਾਸਤੇ ਆਇਆ ਕਰ, ਆ ਕੇ ਰਕਾਤਾਂ ਦੋ ਪੜ ਕੇ ਆਪਣੇ ਰੱਬ ਨਾਲ ਗੱਲਾਂ ਕਰਿਆ ਕਰ, ਤੇ ਨਾਲੇ ਆ ਕੇ ਆ ਕਰ ਤੂੰ ਵਾਹਦਾ ਹੋ ਲਾ ਸ਼ਰੀਕ ਲਾ, ਤੂੰ ਵਾਹਦਾ ਹੋ ਲਾ ਸ਼ਰੀਕ ਲਾ। ਅੱਜ ਬੰਦਾ ਜਨਾਬ ਸ਼ਿਰਕ ਦੀਆਂ ਖਲਾਸਤਾਂ ਤੋਂ ਪਾਕ ਹੋ ਕੇ ਦੁਆ ਫਰਮਾਉਂਦਾ, ਸਾਨੂੰ ਸ਼ਿਰਕ ਤੋਂ ਮਹਿਫੂਜ਼ ਕਰ। ਜੇ ਬੰਦਾ ਸ਼ਿਰਕ ਕਰਦਾ ਨਾ, ਫਿਰ ਵਜਰ ਪਰ ਜਿੰਨੀਆਂ ਮਰਜ਼ੀ ਪੜ੍ਹ ਦੋਵੇ ਫਾਇਦਾ ਕੋਈ ਨਹੀਂ ਲਿਆਉਣਾ। ਜ਼ਿੰਦਗੀ ਦੇ ਵਿੱਚ ਸ਼ਿਰਕ ਤੋਂ ਬੰਦੇ ਨੂੰ ਪਾਕ ਹੋਣਾ ਚਾਹੀਦਾ। ਆਖਿਆ ਕਰ ਮੈਂ ਹਾਮਿਦ ਤੂੰ ਮਹਿਮੂਦ ਅੱਲਾ, ਮੈਂ ਹਾਮਿਦ ਤੂੰ ਮਹਿਮੂਦ ਅੱਲਾ, ਮੈਂ ਸਾਜਦ ਤੂੰ ਮਸਜੂਦ ਅੱਲਾ, ਮੈਂ ਫਾਨੀ ਮੌਜੂਦ ਅੱਲਾ, ਤੇਰਾ ਇਲਮ ਨ ਕਿਹੜਿਆ ਜਾਂਦਾ ਏ, ਤੇਰਾ ਹੁਕਮ ਨ ਫੇਰਿਆ ਜਾਂਦਾ ਏ। ਉਹ ਕਿੱਡਾ ਬਦਬਖਤ ਬੰਦਾ ਜਿਹੜਾ ਰੱਬ ਦੇ ਹੁਕਮਾਂ ਦੇ ਵਿਆੜਿਆ ਜਾਂਦਾ, ਜਿਹੜਾ ਰੱਬ ਦੇ ਹੁਕਮਾਂ ਦੀਆਂ ਨਾ ਫਰਮਾਨੀਆਂ ਕਰਦਾ, ਉਹ ਬਦਬਖਤਾ ਤੋਬਾ ਕਰ ਲੈ, ਆਪਣੇ ਰੱਬ ਨੂੰ ਰੱਦ ਕਰ ਲੈ, ਤੇਰਾ ਇਲਮ ਨ ਕਿਹੜਿਆ ਜਾਂਦਾ ਏ। ਅੱਲਾ ਦਾ ਇਲਮ ਕੀ ਹੈ? ਇਲਮ ਜਿਹਦਾ
ਦਾ ਆਹਤਾ ਕੋਈ ਨਹੀਂ ਤੇਰਾ ਇਲਮ ਨਾ ਘੇਰਿਆ ਜਾਂਦਾ ਏ ਤੇਰਾ ਹੁਕਮ ਨਾ ਫੇਰਿਆ ਜਾਂਦਾ ਏ ਮੇਰੀ ਦਿਲੀ ਮੁਰਾਦ ਅਤਾ ਕਰ ਦੇ ਕਹਿ ਦਿਓ ਆਮੀਨ ਆਮੀਨ ਅੱਲਾ ਸਾਡੀ ਦਿਲੀ ਮੁਰਾਦ ਅਤਾ ਕਰ ਦੇ ਸਾਡੀ ਮਾਫ ਹਰ ਇੱਕ ਖਤਾ ਕਰ ਦੇ ਮੇਰੇ ਹੱਥਾਂ ਨੂੰ ਖਾਲੀ ਮੋੜੀ ਨਾ ਆਪੋ ਆਮੀਨ ਉਹ ਸਾਡੇ ਜਿੰਨਾ ਜਿੰਨਾ ਨੂੰ ਗਲਤ ਸਾਡੇ ਦਿਲ ਦੀਆਂ ਆਸਾਂ ਤੋੜੀ ਨਾ ਆ ਚੰਗੇ ਨਾ ਖਾ ਮੰਦੇ ਆ ਆਗਰ ਤੇਰੇ ਹੀ ਬੰਦੇ ਆ ਗਿਆ ਕਿ ਤਰਲੇ ਤੇ ਮਿੰਟਾਂ ਕਰਿਆ ਕਰ ਅੱਲਾ ਅੱਲਾ ਮੈਂ ਹੋਰ ਕਿਸੇ ਦਰ ਤੇ ਜਾਣਾ ਨਹੀਂ ਅੱਲਾ ਜ਼ਿੰਦਗੀ ਐਸੀ ਨਹੀਂ ਕਿ ਸਾਰੀ ਜ਼ਿੰਦਗੀ ਤੇਰੇ ਦਰ ਤੇ ਮੰਗਦੇ ਰਹੀਏ ਕਿਸੇ ਹੋਰ ਦਾ ਮੰਗਦਾ ਨਾ ਹੁੰਦਾ ਅੱਲਾ ਕਿਸੇ ਦੇ ਹੱਥ ਮਿਲਾਉਣ ਦੀ ਤੋਫੀਕ ਨਾ ਦੇਣੀ ਅੱਲਾ ਉਸ ਦਿਨ ਤੋਂ ਪਹਿਲਾਂ ਮੌਤ ਦੇ ਦੇ ਜਦੋਂ ਅਸੀਂ ਕਿਸੇ ਦਰ ਤੇ ਜਾ ਕੇ ਕਿਸੇ ਗੈਰ ਹੁੰਦਾ ਕੋਲ ਮਦਦ ਸਾਨੂੰ ਐਸੀ ਜ਼ਿੰਦਗੀ ਦੀ ਜ਼ਰੂਰਤ ਨਹੀਂ ਜਿਹਦੇ ਵਿੱਚ ਸ਼ਿਰਕ ਹੋਵੇ ਅਸਾਂ ਕਿਸੇ ਹੋਰ ਦੇ ਦਰ ਤੇ ਜਾਣਾ ਨਹੀਂ ਤੇਰੇ ਬਾਜੋ ਕੋਈ ਠਿਕਾਣਾ ਨਹੀਂ ਅੱਲਾ ਅਕਬਰ ਇਹ ਫਜਰ ਵੇਲੇ ਆ ਕੇ ਰੱਬ ਦੀਆਂ ਮਿੰਨਤਾਂ ਕਰਿਆ ਕਰੋ ਜਿਹੜਾ ਬੰਦਾ ਫਜਰ ਦੀ ਨਮਾਜ਼ ਨਹੀਂ ਪੜ੍ਹਦਾ ਉਹ ਖਬੀਸ ਹੈ ਜਿਹੜਾ ਆਪਣੇ ਘਰ ਵਾਲਿਆਂ ਨੂੰ ਫਜਰ ਦੀ ਨਮਾਜ਼ ਨਹੀਂ ਪੜ੍ਹਾਉਂਦਾ ਉਹ ਖਬੀਸ ਹੈ ਮੈਂ ਤੁਹਾਨੂੰ ਆਖਾਂ ਤੂੰ ਫਲਾਣਾ ਬੰਦਾ ਖਬੀਸ ਹੈ ਫਲਾਣਾ ਲਾਤੀ ਹੈ ਫਲਾਣਾ ਇਹ ਜੇ ਫਲਾਣਾ ਟਮਕਾ ਦੇ ਤੁਸੀਂ ਜਨਾਬ ਮੇਰੇ ਦੁਸ਼ਮਣ ਬਣ ਜਾਓਗੇ ਮੈਨੂੰ ਗਾਲਾਂ ਕੱਢੋਗੇ ਮੈਨੂੰ ਸਾਰਾ ਕੁਝ ਕਰੋਗੇ ਲੇਕਿਨ ਕਾਇਨਾਤ ਦੇ ਰਹਿਮਤ ਨਬੀ ਨੇ ਇਮਾਮ ਉਲੰਬੀਆ ਨਬੀ ਨੇ ਮੇਰੇ ਤੁਹਾਡੇ ਰੱਬ ਰਹਿਨਮਾ ਨਬੀ ਨੇ ਐਲਾਨ ਫਰਮਾ ਕੇ ਦੱਸ ਦਿੱਤਾ ਲੋਕੋ ਜਿਹੜਾ ਫਜਰ ਦੀ ਨਮਾਜ਼ ਨਹੀਂ ਪੜ੍ਹਦਾ ਜਿਹੜਾ ਫਜਰ ਦਾ ਇਹਤਮਾਮ ਨਹੀਂ ਕਰਦਾ ਉਹ ਲਾਨਤੀ ਜੇ ਉਹ ਖਬੀਸ ਜੇ ਉਹ ਰੱਬ ਦੀ ਫਟਕਾਰ ਦਾ ਹੱਕਦਾਰ ਜੇ ਇਸ ਵਾਸਤੇ ਆਪਣੇ ਆਪ ਨੂੰ ਇਸ ਵਾਸਤੇ ਕਾਇਲ ਕਰ ਲਵੋ ਕਿ ਅਸੀਂ ਅੱਜ ਤੋਂ ਬਾਅਦ ਜ਼ਿੰਦਗੀ ਅੰਦਰ ਕਦੀ ਫਜਰ ਕਦਾ ਕਰਨੀ ਅਸਾਂ ਫਜਰ ਨਹੀਂ ਕਦਾ ਕਰਨੀ ਅੱਲਾਹ ਅਕਬਰ ਅੱਲਾਹ ਆਪਣੇ ਨਬੀ ਦੀਆਂ ਰਹਿਮਤਾਂ ਵਾਲੀਆਂ ਦੁਆਵਾਂ ਦੇ ਹੱਕਦਾਰ ਬਣਨਾ ਨਬੀ ਦੀ ਬਦੁਆ ਦੇ ਹੱਕਦਾਰ ਨਹੀਂ ਬਣਨਾ ਮੇਰੇ ਆਕਾ ਦੇ ਸਲਾਮ ਸਲਾਮ ਫਰਮਾਉਂਦੇ ਨੇ ਜੇ ਮੈਨੂੰ ਬੱਚਿਆਂ ਤੇ ਬੀਬੀਆਂ ਦਾ ਡਰ ਨਾ ਹੋਵੇ ਤੇ ਜਿਹੜਾ ਬੰਦਾ ਸੁਬਾਹ ਬਿਸਤਰ ਛੱਡ ਕੇ ਫਰਜ਼ ਨਮਾਜ਼ ਵਾਸਤੇ ਫਜਰ ਦੀ ਨਮਾਜ਼ ਵਾਸਤੇ ਮਸਜਿਦ ਅੰਦਰ ਨਹੀਂ ਆਉਂਦਾ ਆ ਕੇ ਫਜਰ ਨਮਾਜ਼ ਨਹੀਂ ਪੜ੍ਹਦਾ ਮੇਰਾ ਦਿਲ ਕਰਦਾ ਮੈਂ ਆਪਣੀ ਜਗ੍ਹਾ ਤੇ ਮਸੱਲੇ ਤੇ ਇਮਾਮ ਹੋਰ ਖੜਾ ਕਰਾਂ ਤੇ ਜਿਹੜੇ ਨਮਾਜ਼ ਵਾਸਤੇ ਨਹੀਂ ਆਏ ਮੈਂ ਉਹਨਾਂ ਦੇ ਘਰਾਂ ਨੂੰ ਅੱਗ ਲਾ ਕੇ ਸਾੜ ਦਿਆਂ ਉਹ ਲੋਕੋ ਮੇਰੇ ਨਬੀ ਨੇ ਸਿਰਫ਼ ਬੱਚਿਆਂ ਵਾਸਤੇ ਇਜਾਜ਼ਤ ਦੇ ਦਿੱਤੀ ਹੈ ਉਹ ਲੋਕੋ ਚਾਹੁੰਦੇ ਹੋ ਦਿਲੀ ਇਤਮਾਨ ਚਾਹੁੰਦੇ ਹੋ ਘਰਾਂ ਦੇ ਅੰਦਰ ਸਕੂਨ ਚਾਹੁੰਦੇ ਹੋ ਮੇਰੀ ਇਹ ਗੱਲ ਨੋਟ ਕਰਕੇ ਲੈ ਜਾ ਮੇਰਾ ਪੈਗਾਮ ਨੋਟ ਕਰਕੇ ਲੈ ਜਾ ਮੇਰੀ ਦਰਖਾਸਤ ਸਮਝ ਮੇਰੀ ਰਿਕੁਐਸਟ ਸਮਝ ਤੇ ਅੱਜ ਤੋਂ ਬਾਅਦ ਪੱਕਾ ਫਜਰ ਦਾ ਨਮਾਜ਼ੀ ਬਣ ਜਾ ਫਜਰ ਦਾ ਨਮਾਜ਼ੀ ਬਣ ਜਾ ਅੱਲਾ ਰਹਿਮਤਾਂ ਦੇ ਦਰਵਾਜ਼ੇ ਕਰਨਗੇ ਨੂਰ ਵਾਲਾ ਟਾਈਮ ਜੇ ਨੂਰ ਵਾਲਾ ਟਾਈਮ ਜੇ ਬਰਕਤ ਦਾ ਟਾਈਮ ਜੇ ਰਿਜ਼ਕ ਦੇ ਅੰਦਰ ਇਜ਼ਾਫੇ ਦਾ ਟਾਈਮ ਜੇ ਮੇਰੇ ਆਕਾ ਫਰਮਾਉਂਦੇ ਨੇ ਹਜ਼ਰਤ ਅਬਦੁੱਲਾ ਜਰੀਰ ਬਿਨ ਅਬਦੁੱਲਾ ਰਜ਼ੀ ਅੱਲਾਹੁ ਤਾਲਾ ਹਜ਼ਰਤ ਜਰੀਰ ਬਿਨ ਅਬਦੁੱਲਾ ਦੇ ਨਬੀ ਦੇ ਉਹ ਸਿਹਾਬੀ ਨੇ ਜਿਹੜੇ ਨਬੀ ਪਾਕ ਦੀ ਆਖਰੀ ਉਮਰ ਦੇ ਅੰਦਰ ਮੁਸਲਮਾਨ ਹੋਏ ਤੇ ਇਹ ਆਪਣੇ ਯਮਨ ਦੇ ਕਬੀਲੇ ਦੇ ਸਰਦਾਰ ਸਨ ਹਜ਼ਰਤ ਜਰੀਰ ਬਿਨ ਅਬਦੁੱਲਾ ਉਹ ਸਿਹਾਬੀ ਨੇ ਮੇਰੇ ਨਬੀ ਦਾ ਸਲਾਤੋ ਸਲਾਮ ਦੇ ਕੋਲ ਆਏ ਤੇ ਆਕਾ ਫਰਮਾਉਂਦੇ ਨੇ ਜਰੀਰ ਕਿੱਧਰ ਆਏ ਹੋ ਫਰਮਾਇਆ ਸੋਨੇ ਇਸਲਾਮ ਕਬੂਲ ਕਰਨ ਆਇਆ ਤੇ ਮੇਰੇ ਆਕਾ ਫਰਮਾਉਂਦੇ ਨੇ ਜਰੀਰ ਪੜੋ ਅਸ਼ਹਾਦੁ ਅੱਲਾ ਇਲਾਹਾ ਇੱਥੇ ਲਿਖਿਆ ਮੁਫਸਰੀ ਨੇ ਕਿ ਹਜ਼ਰਤ ਜਰੀਰ ਬਿਨ ਅਬਦੁੱਲਾ ਆਏਗਾ ਤੇ ਮੇਰੇ ਨਬੀ ਨੇ ਆਪਣੇ ਕਮਲੀ ਦੀ ਚਾਦਰ ਹਜ਼ਰਤ ਜਰੀਰ ਦੇ ਕਦਮਾਂ 'ਚ ਵਿਛਾ ਦਿੱਤੀ ਫਰਮਾਇਆ ਤੁਸੀਂ ਇਹਦੇ ਉੱਤੇ ਬੈਠ ਜਾਓ ਤੁਸੀਂ ਇਹਦੇ ਉੱਤੇ ਬਹਿ ਜਾਓ ਹਜ਼ਰਤ ਜਰੀਰ ਨੂੰ ਆਪਣੀ ਚਾਦਰ ਤੇ ਬਿਠਾ ਕੇ ਕਲਮਾ ਪੜਾਇਆ ਇਹ ਉਹ ਹਜ਼ਰਤ ਜਰੀਰ ਬਿਨ ਅਬਦੁੱਲਾ ਨੇ ਆਂਦੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਮਦੀਨੇ ਦੇ ਅੰਦਰ ਇੱਕ ਘਰ ਦੇ ਅੰਦਰ ਤਸ਼ਰੀਫ ਲੈ ਗਏ ਤੇ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਾ ਸਾਰੇ ਮੇਰੇ ਆਕਾ ਦੀ ਜ਼ਿਆਰਤ ਵਾਸਤੇ ਤਸ਼ਰੀਫ ਲਿਆਏ ਅੱਗੇ ਰੁਹਾਜ ਹੁੰਦਾ ਸੀ ਨਾ ਹੁਣ ਤੇ ਨਹੀਂ ਪੈ ਰਿਹਾ ਤੇ ਜੇ ਕੋਈ ਆਲਮ ਕੋਈ ਬਜ਼ੁਰਗ ਦੀਨ ਦਾ ਖਾਤਮ ਆ ਜਾਣਾ ਨਾ ਤੇ ਸਾਰਾ ਪਿੰਡ ਕਿਸੇ ਘਰ ਦੇ ਅੰਦਰ ਆਉਣਾ ਤੇ ਆ ਕੇ ਇਹਨਾਂ ਦੀ ਜ਼ਿਆਰਤ ਸਾਡਾ ਤੇ ਅਕੀਦਾ ਹੈ ਕਿ ਅੱਲਾ ਦੇ ਜ਼ਿੰਦਾ ਵਲੀ ਦੀ ਜ਼ਿਆਰਤ
करनी भी जा दे, जिंदा बलि को दुआ करानी जा दे। तो नबी अलैहिस्सलाम किसे घर के अंदर गए, सारा पिंड आ गया, इलाका आ गया। नबी अलैहिस्सलाम के घर के कि हजरत जरीर को पता लगा, हजरत जरीर भी मगर ही चले गया। तो जनाबे जरीर रजी अल्लाह तआला अन्हु गया ते मेरे आका अलैहिस्सलातु वस्सलाम दे कोल वेखिया जगह कोई नहीं, बैठन लई जमीन ते बह जांदे ने। ते मेरे आका ने अपनी चादर मुबारक अपने कंधियां तो उतारी, इस जरीर दे वल फेंकी है। फरमाया जरीर लिया तेरा चादर दे उत्ते बह, जमीन ते ना बह। हजरत जरीर ने चादर जमीन ते नहीं डिगन दी, फट गई है। अज आका नाल फड़ के ते सीने नाल ला के आंदे ने, महबूब सोने आए जमीन ते रखन वाली नहीं है, ते सीने नाल ला वाली आ चादर ते सीने नाल ला वाली है। उस मुकाम ते मेरे आका ने फरमाया, मेरे से आफाम ऐ वेखो आसमान ते चौदवी रात दा चन बया चमकदा वे, आ चौदवी रात दा चन चमकदा बस सारे वेंदे हो बै जी अल्लाह तेरे भी सारे सा वेंदे आ। मेरे आका फरमांदे ने जिवें आसमानी दे नाल तुसी चौदवी रात दा चन पै वेंदे हो, वक्त आएगा जनाब तुसी जन्नत दे विच अपने रब नूं वी इंजी वेखोगे, अपने रब नूं वी चौदवी रात दे चन्न दी तरह वेखोगे। अल्लाह दे नबी फरमाया ओहदे वास्ते मेहनत करनी पवेगी। फरमाया मेहनत अल्लाह दे नबी कीवें करनी है, फरमाया दिन ढलण तो पहला ते दिन चढ़न तो पहला वालियां दो नमाज़ां दा खास ख्याल करिया। दिन ढलण तो पहला ते दिन चढ़न तो पहला, दिन चढ़न तो पहली नमाज फजर दी, दिन ढलन तो पहली केड़ी असल दी नमाज असल दी। बारे अल्लाह ने नबी ने फरमाया, कुरान ने फरमाया हाफिज़ु अलसलाति वस्सलाति वुस्ता, नमाजा की हिफाजत करो, खास करके दरमियान वाली नमाज, खास करके दरमियान वाली नमाज दी। फजर ते ज़ोहर विच आ गई असर, मगरब दी शाह उत्ते बचकारली नमाज केड़ी है असर दी। मेरे आका फरमांदे ने जेड़ा बंदा इन्हां दो नमाजां दी पाबंदी करेगा, कल क़यामत जन्नत दे विच रब नूं इंज वेखेगा जिवें आसमान दे चौदवी रात दा चन्न वेंदे हो। ओह कितना सोहना नजारा, दिल बहार होवेगा जदों अल्लाह सोने दा दीदार होवेगा। ओह कितना सोहना नजारा, दिल बहार होवेगा जदों अल्लाह सोने दा दीदार होवेगा। अल्लाह सोने नूं उत्थे वेंदे सारे होणगे, विच जन्नतां दे अजब नजारे होणगे। अल्लाह अकबर अल्लाह। मेरे आका अलैहिस्सलाम ने फरमाया अजब ते असर दी ख्याल जनाब ख्याल करिया जे। मेरे पाक पैगंबर अलैहिस्सलाम ने फरमाया जेड़ा बंदा इशा दी नमाज पढ़ लैंदा है जमात दे नाल मिस हो जांदा है, ते फजर दी नमाज पढ़ लैंदा सुबह उठ के जमात दे नाल, दो नमाजां जमात नाल पढ़ के सारी रात सौ जांदा है। ये बंदा फतीशा पढ़ के सौ जाता है, सुबह उठ के भजन पढ़ता है। इन्हें तहज्जुद भी नहीं पढ़ी, इन्हें जरा कोई अल्लाह का जिक्र भी नहीं उठ के कीता। मेरे आका फरमाते हैं ये दी सारी रात दी नींद अल्लाह पाक दे सदका कर देने ने, और ये दी सारी रात दी नींद अल्लाह पाक अपनी इबादत अंदर शुमार कर लेने। ईशा पढ़ के सो जाओ, भजन जमात नाल उठ के पढ़ो, अल्लाह पाक तेरी नींद नूं वी तेरी इबादत अंदर शामिल कर लवेगा। अल्लाह अकबर अल्लाह। मैं कुर्बान जावां सदके जावां, इक किदा सोहणा मुकदरा मुकाम है, ते मैं तेनूं मुहब्बत दी दावत देना चाहुंदा वां। ओ वुज़ू करके आ जा जल्द मुसल्ले ते, कर भरोसा इक्को रब दी कल्ले ते। ਅੱਜ ਬੰਦਾ ਕਹਿੰਦਾ ਜੀ ਮੈਨੂੰ ਐਮ ਪੀ ਐਮ ਐਲ ਏ ਐਸ ਐਚ ਓ ਡੀ ਐਸ ਪੀ ਐਸ ਪੀ ਜੀਰ ਸ਼ੀਰ ਵਜ਼ੀਰੇ ਆਲਾ ਜਨਾਬ ਵਜ਼ੀਰੇ ਆਜ਼ਮ ਸਦਰ ਸਾਰਿਆਂ ਨੇ ਮੈਨੂੰ ਸਪੋਰਟ ਹੈ, ਮੈਨੂੰ ਕੋਈ ਪਰਵਾਹ ਨਹੀਂ। ਇਹ ਗੱਲ ਯਾਦ ਰੱਖਿਆ ਜੇ ਜਦੋਂ ਰੱਬ ਕਿਸੇ ਨੂੰ ਆਪਣੇ ਪਕੜਨ ਤੱਕ ਲਿਮ ਲੈਂਦਾ ਨਾ, ਇੰਨਾ ਵੱਤ ਸ਼ਰਫੀ ਕਾ ਨਸ਼ੀਰ, ਫਿਰ ਰੱਬ ਦਾ ਫੜਿਆ ਛੜਾ ਕੋਈ ਨਹੀਂ ਸਕਦਾ। ਓਏ ਜੇ ਭਰੋਸਾ ਕਰਨੀ ਤਾਂ ਇੱਕੋ ਰੱਬ ਦੇ ਕਰਿਆ ਕਰ, ਤਵੱਕਲ ਕਰਨਾ ਹੀ ਇੱਕੋ ਰੱਬ ਦੇ ਕਰਿਆ ਕਰ, ਜੋ ਵੀ ਚਾਹਨਾ ਰੱਬ ਕੋਲੋਂ ਮੰਗਿਆ ਕਰ। ਅੱਲਾ ਅੱਲਾ ਵਜ਼ੂ ਕਰਕੇ ਆ ਜਾ ਜਲਦ ਮੁਸੱਲੇ ਤੇ, ਕਰ ਭਰੋਸਾ ਇੱਕੋ ਰੱਬ ਹੀ ਕੱਲੇ ਤੇ, ਇਹੀ ਤਰੀਕਾ ਪਾਕ ਮੁਹੰਮਦ ਅਰਬੀ ਦਾ, ਉੱਠ ਕੇ ਕਰ ਲੈ ਕੰਮ ਤੂੰ ਰੱਬ ਦੀ ਮਰਜ਼ੀ ਦਾ। ਉਹ ਜਾਗ ਬੰਦਿਆ ਜਾਗ ਵੇਲਾ ਸਰਗੀ ਦਾ, ਉੱਠ ਕੇ ਕਰ ਲੈ ਕੰਮ
ਤੂੰ ਰੱਬ ਦੀ ਮਰਦੀ ਦਾ ਅੰਦਰ ਇਸ ਦੇ ਨਾਲ ਪਿਆਰ ਸਚਾ ਜੋ ਪਾਉਂਦੇ ਨੇ ਨਵਾਜ਼ੇ ਫਜਰ ਨਾਲ ਇਸ ਦੇ ਨਾਲ ਪਿਆਰ ਸਚਾ ਜੋ ਪਾਉਂਦੇ ਨੇ ਕਦੀ ਵੀ ਨਹੀਂ ਉਹ ਸੌਂ ਕੇ ਰਾਤ ਲੰਘਾਉਂਦੇ ਨੇ ਕਰਦੇ ਨਹੀਂ ਬਹਾਨਾ ਗਰਮੀ ਦੂਜੀ ਬੋਲੋ ਸਰਦੀ ਦਾ ਬਹਾਨਾ ਕਰਵਾ ਲਿਓ ਉਹ ਕਰਦੇ ਨੀ ਬਹਾਨਾ ਗਰਮੀ ਸਰਦੀ ਦਾ ਉੱਠ ਕੇ ਕਰ ਲੈ ਕੰਮ ਤੋਂ ਰੱਬ ਦੀ ਮਰਦੀ ਦਾ ਉਹ ਜੋ ਕੋਈ ਬੰਦਾ ਰੱਬ ਗਿਆਨ ਖਲੋਂਦਾ ਏ ਸਿਰ ਸਜਦੇ ਵਿੱਚ ਸੱਟ ਕੇ ਤੇ ਰੱਬ ਗਿਰਾਉਂਦਾ ਏ ਗਿਆਨ ਖਲੋਂਦਾ ਏ ਸਿਰ ਸਜਦੇ ਵਿੱਚ ਸੱਟ ਕੇ ਰੱਬ ਅੱਗੇ ਰੋਂਦਾ ਏ ਉਹ ਕਦਰ ਕਰਦਾ ਏ ਅੱਲਾ ਪਾਕ ਉਸ ਦੀ ਅਰਜ਼ੀ ਦਾ ਉੱਠ ਕੇ ਕਰ ਲੈ ਕੰਮ ਤੂੰ ਰੱਬ ਦੀ ਮਰਜ਼ੀ ਦਾ ਸੁਭਾਨ ਅੱਲਾਹ ਕੁਰਾਨ ਅੰਦਰ ਅਕੀਮ ਸਲਾਤ ਅਲੀ ਦੁਲੋ ਕਿ ਸ਼ਮਸੀ ਇਲਾ ਗਸਾ ਕਿ ਲੈਲ ਵ ਕੁਰਾਨ ਅਲ ਫਜਰ ਇਨ ਕੁਰਾਨ ਅਲ ਫਜਰ ਕਾਨਾ ਮਸ਼ਹੂਰ ਨਮਾਜ਼ ਵਾਲੀ ਨਹੀਂ ਪਰ ਅੱਲਾ ਜ਼ਿੰਦਗੀ ਦੀ ਆਖਰੀ ਨਮਾਜ਼ ਵੀ ਬਾ ਜਮਾਤ ਪੜ੍ਹਨ ਦੀ ਤੌਫੀਕ ਅਤਾ ਫਰਮਾ ਵਾ ਆਖਰੀ